ਸਤਿ ਸ਼੍ਰੀ ਅਕਾਲ। ਮੈਂ ਸਰਕਾਰੀ ਐਲੀਮੈਂਟਰੀ ਸਕੂਲ ਭੱਲੋ ਚੱਕ ਵਿੱਚ ਪੜ੍ਹਦੀ ਹਾਂ। ਮੈਂ ਤੁਹਾਨੂੰ ਆਪਣੀ ਜ਼ਬਾਨੀ ਕਹਾਣੀ ਸੁਣਾਉਣ ਜਾ ਰਹਾਂਗੀ, ਜਿਸ ਦਾ ਨਾਮ ਹੈ ਫੁੱਲੀ ਰੋਟੀ। ਇੱਕ ਦਿਨ ਮੰਮੀ ਰੋਟੀ ਪਕਾ ਰਹੀ ਸੀ। ਸਲੀਮ ਵੀ ਰੋਟੀ ਪਕਾਉਣਾ ਚਾਹੁੰਦਾ ਸੀ। ਉਸਨੇ ਮੰਮੀ ਤੋਂ ਆਟਾ ਮੰਗਿਆ। ਮੰਮੀ ਨੇ ਉਸਨੂੰ ਛੋਟਾ ਜਿਹਾ ਪੇੜਾ ਦੇ ਦਿੱਤਾ। ਸਲੀਮ ਰੋਟੀ ਵੇਲਣ ਲੱਗ ਪਿਆ। ਉਸਨੇ ਥੋੜ੍ਹਾ ਜਿਹਾ ਪਲੇਥਨ ਲਾਇਆ। ਸਲੀਮ ਤੋਂ ਰੋਟੀ ਗੋਲ ਨਹੀਂ ਬਣੀ। ਸਲੀਮ ਸੋਚਣ ਲੱਗ ਪਿਆ ਕਿ ਉਸਦੀ ਰੋਟੀ ਕਿਵੇਂ ਗੋਲ ਬਣੇ। ਉਸਨੇ ਇੱਕ ਕੋਲੀ ਲਈ ਅਤੇ ਰੋਟੀ ਉੱਤੇ ਘੁਮਾ ਦਿੱਤੀ ਅਤੇ ਉਸਦੀ ਰੋਟੀ ਗੋਲ ਬਣ ਗਈ। ਮੰਮੀ ਨੇ ਉਸਦੀ ਰੋਟੀ ਸੇਕ ਦਿੱਤੀ ਅਤੇ ਸਲੀਮ ਦੀ ਰੋਟੀ ਬਹੁਤ ਫੁੱਲੀ। ਸਲੀਮ ਅਤੇ ਮਦਨ ਰੋਟੀ ਖਾਣ ਲੱਗ ਪਏ। ਸਲੀਮ ਬੋਲਿਆ ਕਿ ਰੋਟੀ ਉਸਨੇ ਪਕਾਈ ਹੈ। ਧੰਨਵਾਦ।